ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਤੁਹਾਡਾ ਸਾਡੇ YouTube ਚੈਨਲ Facebook ਪੇਜ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਅੰਮ੍ਰਿਤਸਰ ਸਾਈ ਪੱਗ ਦੀ ਵੀਡੀਓ। ਅੰਮ੍ਰਿਤਸਰ ਸਾਈ ਪੱਗ ਦੀ ਵੀਡੀਓ ਜਿਹੜਾ ਪਹਿਲਾਂ ਵਾਲਾ ਕੰਮ ਆ ਕਿ ਪਹਿਲਾਂ ਸਿਰ ਦੇ ਸੈਂਟਰ ਲਾ ਕੇ ਦੋਵੇਂ ਪਹਿਲਾਂ ਬੱਬ ਹੋਲਡ ਕਰਕੇ ਚੰਗੀ ਤਰ੍ਹਾਂ ਅੱਖ ਗੱਲ ਅੱਧੀ ਅੱਖ ਦੇ ਅੱਧੀ ਗੱਲ ਢੱਕ ਕੇ ਲੜਨਾ। ਇਹ ਲੜਨ ਦਾ ਪਿਸ਼ਾਬ ਲਗਾਇਆ ਜਿਹੜਾ ਆਪਾਂ ਅਗਲਾ ਲੜ ਦਿਖਾਉਣਾ, ਅਗਲਾ ਲੜ ਪਿੱਛੋਂ ਪਿੰਚ ਕਰਨਾ, ਬੰਦ ਪਾਸਾ ਉੱਤੇ ਖੁੱਲਦਾ ਵਾ ਥੱਲੇ ਰੱਖਾਂਗੇ ਲੜਦਾ। ਇਹ ਲੜ ਨੂੰ ਚੰਗੀ ਤਰ੍ਹਾਂ ਟਿਕਾਉਣ ਤੋਂ ਬਾਅਦ ਲੜਨ ਨੂੰ ਪਹਿਲਾਂ ਆਪਾਂ ਥੱਲੋਂ ਆਪਾਂ ਜਿਹੜੇ ਆਪਣਾ ਪੇਜ ਬਣਾਵਾਂਗੇ, ਥੱਲੋਂ ਪੇਜ ਬਣਾ ਉੱਤੋਂ ਪੇਜ ਬਣਾ ਕੇ ਲੜਨ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਥੱਲੋਂ ਪੇਜ ਨੂੰ ਸੈੱਟ ਕਰਨਾ। ਪੇਜ ਨੂੰ ਸੈੱਟ ਕਰਨ ਤੋਂ ਬਾਅਦ ਲੜਨ ਨੂੰ ਸੈੱਟ ਕਰਕੇ ਲੜਨ ਨੂੰ ਆਪਾਂ ਦੋਨਾਂ ਲੜਾਂ ਫਰੰਟ ਪੱਲੇ ਨੂੰ ਫੋਲਡ ਕਰ ਦੇਣਾ। ਫੋਲਡ ਕਰਕੇ ਇਹ ਲੜਦਾ ਜਿਹੜਾ ਫਾਸਲਾ ਹੋਊਗਾ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲੜਨ ਨੂੰ ਸੈੱਟ ਕਰਕੇ ਲਗਾਉਣਾ। ਕਮੈਂਟਾਂ 'ਚ ਜ਼ਰੂਰ ਦੱਸਿਓ ਤੁਹਾਨੂੰ ਪੱਗ ਕਿਸ ਤਰ੍ਹਾਂ ਲੱਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਲੜ ਦੇ ਵਿੱਚ ਜਿਹੜਾ ਆਪਣਾ ਬਾਜ ਫੇਰ ਕੇ ਲੜਨ ਨੂੰ ਜਿਹੜਾ ਆਪਾਂ ਸਾਫ਼ ਕਰ ਲੈਣਾ। ਜਿਨ੍ਹਾਂ ਵੀਰਾਂ ਨੂੰ ਅੰਮ੍ਰਿਤਸਰੀ ਪੱਗ ਬੰਨ੍ਹ 'ਚ ਪ੍ਰੋਬਲਮ ਆਉਂਦੀ ਸਾਡੇ ਵੀਡੀਓ ਦੇਖ ਕੇ ਤੁਸੀਂ ਮੇਰੀ ਤੁਸੀਂ ਅੰਮ੍ਰਿਤਸਰੀ ਪੱਗ ਸਿੱਖ ਸਕਦੇ ਹੋ। ਅੱਧੇ ਵੀਰ ਮੈਨੂੰ ਸਪੋਰਟ ਨਹੀਂ ਕਰਦੇ, ਉਹ ਸਾਰੇ ਵੀਰ ਮੈਨੂੰ ਸਪੋਰਟ ਕਰਿਆ ਕਰੋ ਜੋ ਕਿ ਮੈਨੂੰ ਮੋਟੀਵੇਟ ਮਿਲ ਸਕੇ। ਬਾਕੀ ਜਿਹੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਜਿਹੜਾ ਆਪਾਂ ਫਾਸਲਾ ਆਪਾਂ ਸੈੱਟ ਕਰ ਲੈਣਾ ਲੜਦਾ। ਬਾਕੀ ਆਪਾਂ ਲਗਾਉਣਾ ਜਿਹੜਾ ਆਪਾਂ ਅਗਲਾ ਲੜ ਲਗਾਉਣਾ। ਅਗਲਾ ਲੜ ਪਿੱਛੋਂ ਪਿੰਚ ਕਰਨਾ, ਪਿੰਚ ਕਰਕੇ ਬੰਦ ਪਾਸੇ ਉੱਤੇ ਖੋਲ੍ਹਦਾ ਆਪਾਂ ਥੱਲੇ ਰੱਖਾਂਗੇ ਲੜਦਾ। ਇਹ ਲੜ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਫਰੰਟ ਫੋਲਡ ਕਰਕੇ ਲੜ ਨੂੰ ਆਪਾਂ ਪਹਿਲਾਂ ਉੱਤੋਂ ਲੜ ਨੂੰ ਬਣਾਵਾਂਗੇ। ਤੋ ਲੜ ਬਣਾਉਣ ਤੋਂ ਬਾਅਦ ਲੜ ਨੂੰ ਥੱਲੋਂ ਬਣਾ ਕੇ ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਫਰੰਟ ਵਾਲੇ ਨੂੰ ਫੋਲਡ ਕਰ ਦੇਣਾ। ਲੜ ਨੂੰ ਆਪਾਂ ਫਰੰਟ ਵਾਲੇ ਨੂੰ ਜਾ ਕੇ ਫੋਲਡ ਕਰ ਦਾਂਗੇ। ਕਮੈਂਟਾਂ 'ਚ ਜ਼ਰੂਰ ਤੁਹਾਨੂੰ ਪੱਗ ਕਿਸ ਤਰ੍ਹਾਂ ਲੱਗੀ। ਬਾਕੀ ਜਿਹੜਾ ਆਪਾਂ ਇਹ ਲੜ ਦੇ ਵਿੱਚ ਜਿਹੜਾ ਆਪਣਾ ਬਾਜ ਫੇਰ ਕੇ ਲੜ ਨੂੰ ਆਪਾਂ ਜਿਹੜੀ ਹੋਊਗੀ ਆਪਾਂ ਸੈੱਟ ਕਰ ਲੈਣੀ ਆ। ਬਾਕੀ ਜਿਹੜਾ ਆਪਾਂ ਲੜ ਦੇ ਵਿੱਚ ਜਿਹੜਾ ਆਪਣਾ ਬਾਜ ਹੋਊਗਾ ਆਪਾਂ ਫੇਰ ਲੈਣਾ। ਬਾਜ ਫੇਰ ਕੇ ਜਿਹੜਾ ਆਪਾਂ ਲੜ ਨੂੰ ਸਿਰ ਗਿਆ ਸੈੱਟ ਕਰਕੇ ਲਗਾਉਣਾ। ਬਾਕੀ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਅਗਲਾ ਲੜ ਪਿੱਛੋਂ ਪਿੰਚ ਕਰਨਾ, ਬੰਦ ਪਾਸੇ ਉੱਤੇ ਖੁੱਲ੍ਹਦਾ ਵਾ ਥੱਲੇ ਰੱਖਾਂਗੇ ਲੜਦਾ। ਇਹ ਲੜ ਨੂੰ ਵੀ ਆਪਾਂ ਪਹਿਲਾਂ ਆਪਾਂ ਥੱਲੇ ਲੜ ਬਣਾ ਕੇ ਲੜ ਨੂੰ ਆਪਾਂ ਚਿੱਕੇ ਸੈੱਟ ਕਰ ਲੈਣਾ। ਲੜ ਨੂੰ ਫਰੰਟ ਤੋਂ ਦੱਬ ਕੇ ਪਹਿਲਾਂ ਆਪਾਂ ਉੱਤੋਂ ਆਪਾਂ ਪੇਜ ਬਣਾ ਕੇ ਲੜ ਨੂੰ ਦੋਨਾਂ ਲੜਾਂ ਨੂੰ ਚੰਗੀ ਸੈੱਟ ਕਰਨਾ। ਚੰਗੀ ਤਰ੍ਹਾਂ ਸੈੱਟ ਕਰਨ ਤੋਂ ਬਾਅਦ ਲੜ ਨੂੰ ਆਪਾਂ ਫਰੰਟ ਵਾਲੇ ਨੂੰ ਫੋਲਡ ਕਰ ਦੇਣਾ। ਜਿੱਥੇ ਆਪਾਂ ਤੀਜਾ ਲੜ ਲਗਾਇਆ ਸੀ, ਤੀਜੇ ਲੜ ਲਗਾ ਕੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲਗਾਉਣਾ। ਬਾਕੀ ਲੜ ਦੇ ਵਿੱਚ ਜਿਹੜੇ ਆਪਣੇ ਬਾਜ ਹੋਊਗਾ ਆਪਾਂ ਚੰਗੀ ਤਰ੍ਹਾਂ ਬਾਜ ਫੇਰ ਲੈਣਾ। ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਵੀਰਾਂ ਨੂੰ ਅੰਮ੍ਰਿਤਸਰੀ ਪੱਗ ਬੰਨ੍ਹ 'ਚ ਪ੍ਰੋਬਲਮ ਆਉਂਦੀ ਆ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਅਤੇ ਜੋ ਕਿ ਜਿਹੜੇ ਵੀਰ ਮੈਨੂੰ ਸਪੋਰਟ ਨਹੀਂ ਕਰਦੇ ਉਹ ਵੱਧ ਤੋਂ ਵੱਧ ਵੀ ਸਪੋਰਟ ਕਰਨ ਅਤੇ ਮੇਰੇ ਪੇਜ ਨੂੰ ਜਿਹੜਾ ਮੋਟੀਵੇਟ ਮਿਲ ਸਕੇ। ਬਾਕੀ ਜਿਹੜਾ ਆਪਣਾ ਇੱਧਰੋਂ ਪੇਚਾਂ ਵਾਲੀ ਸਾਈਡ ਤੋਂ ਜਿਹੜਾ ਆਪਣਾ ਇੱਧਰ ਡੁੰਗ ਪੈਂਦਾ ਹੋਊਗਾ ਉਹ ਕੱਪੜੇ ਦੇ ਨਾਲ ਜਿਹੜਾ ਆਪਾਂ ਡੁੰਗ ਨੂੰ ਆਪਾਂ ਬਾਜ ਦੇ ਨਾਲ ਆਪਾਂ ਅੰਦਰ ਨੂੰ ਕਰਕੇ ਜਿਹੜਾ ਆਪਾਂ ਕੱਢ ਲਾਂਗੇ। ਅੱਧੇ ਵੀਰਾਂ ਦੇ ਜਿਹੜਾ ਇੱਧਰਲੀ ਸਾਈਡ ਡੁੰਗ ਪੈ ਜਾਂਦਾ ਤੁਸੀਂ ਕੱਪੜੇ ਦੇ ਨਾਲ ਤੁਸੀਂ ਕੱਪੜਾ ਪੱਗ ਦੇ ਵਿੱਚ ਪਾ ਕੇ ਜਿਹੜਾ ਤੁਸੀਂ ਲੜ ਨੂੰ ਡੁੰਗ ਕੱਢ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਇਹ ਪੱਗ ਦੀ ਲੈਂਥ ਲਈ ਗੱਲ ਕਰੀਏ, ਪੱਗ ਹੈਗੀ 7.5 ਮੀਟਰ। ਕੱਪੜਾ ਆਪਾਂ ਫੁੱਲ ਬੈਲ ਵਰਤਿਆ। ਚੰਗੀ ਤਰ੍ਹਾਂ ਜਿਹੜਾ ਆਪਣਾ ਕੱਪੜਾ ਆਊਗਾ ਆਪਾਂ ਅੰਦਰ ਨੂੰ ਫੋਲਡ ਕਰ ਦੇਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਾਕੀ ਜਿਹੜਾ ਆਪਾਂ ਲੜਾਈ ਸਾਰੀ ਸਫਾਈ ਕਰ ਲੈਣੀ ਆ। ਕਮੈਂਟਾਂ ਜ਼ਰੂਰ ਦੱਸਿਓ ਤੁਹਾਨੂੰ ਪੱਗ ਕਿਸ ਤਰ੍ਹਾਂ ਲੱਗੀ। ਜਿਹਨਾਂ ਵੀਰਾਂ ਨੇ ਸਾਡੇ ਪੇਜ ਨੂੰ ਫੋਲੋ ਚੈਨਲ ਸਬਸਕ੍ਰਾਈਬ ਕੀਤਾ, ਸਾਡੇ ਪੇਜ ਨੂੰ ਫੋਲੋ ਚੈਨਲ ਸਬਸਕ੍ਰਾਈਬ ਕਰ ਲਓ। ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਅਗਲਾ ਲੜ ਪਿੱਛੋਂ ਪਿੰਚ ਕਰਨਾ, ਬੰਦ ਪਾਸੇ ਉੱਤੇ ਖੋਲ੍ਹਦਾ ਪਿੱਛੇ ਰੱਖਾਂਗੇ। ਇਹ ਲੜ ਨੂੰ ਫਰੰਟ ਨੂੰ ਫੋਲਡ ਕਰਕੇ ਪਹਿਲਾਂ ਥੱਲੇ ਵਾਲਾ ਲੜ ਬਣਾਵਾਂਗੇ। ਲੜ ਬਣਾਉਣ ਤੋਂ ਬਾਅਦ ਲੜ ਨੂੰ ਆਪਾਂ ਉੱਤੋਂ ਲੜ ਸੈੱਟ ਕਰਨਾ। ਉੱਤੋਂ ਲੜ ਸੈੱਟ ਕਰਨ ਤੋਂ ਬਾਅਦ ਲੜ ਨੂੰ ਆਪਾਂ ਦੋਨਾਂ ਲੜਾਂ ਨੂੰ ਫਰੰਟ ਪੱਲੇ ਨੂੰ ਰੱਖ ਕੇ ਫੋਲਡ ਕਰ ਦੇਣਾ।
ਉਹ ਲਗਾਉਣ ਤੋਂ ਫਰੰਟ ਤੋਂ ਦੱਬ ਕੇ ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਖੋਲ੍ਹ ਕੇ ਤਾਂ ਆਪਾਂ ਚੌਥਾ ਲੜ ਲਗਾਏ ਸੀ। ਚੌਥੇ ਲੜ ਦਾ ਪੇਚ ਖਤਮ ਹੁੰਦੇ ਹੋਣਗੇ, ਉਹ ਲੜ ਨੂੰ ਚੱਕ ਕੇ ਲੜ ਨੂੰ ਲਗਾਉਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਕਮੈਂਟਾਂ 'ਚ ਜ਼ਰੂਰ ਦੱਸਿਓ ਤੁਹਾਨੂੰ ਪੱਗ ਕਿਸ ਤਰ੍ਹਾਂ ਲੱਗੀ। ਬਾਕੀ ਜਿਹੜੇ ਆਪਾਂ ਪੱਗ ਦੀ ਸੈਟਿੰਗ ਕਰ ਲੈਣੀ ਆ। ਬਾਕੀ ਜਿਹੜਾ ਇਹ ਲੜ ਦੇ ਵਿੱਚ ਜਿਹੜਾ ਆਪਾਂ ਆਵਾਜ਼ ਸਾਰੇ ਲੜਾਂ ਦੇ ਵਿੱਚ ਇੱਕ ਵਾਰ ਜ਼ਰੂਰ ਆਪਾਂ ਆਵਾਜ਼ ਫੇਰ ਕੇ ਆਪਾਂ ਲੜ ਨੂੰ ਸਾਫ਼ ਕਰ ਲੈਣਾ। ਇਹ ਲੜ ਜੇ ਤਾਂ 5 ਵਾਰ ਲਗਾਈ ਲੜ ਦੇ ਵਿੱਚ ਆਪਾਂ ਆਵਾਜ਼ ਫੇਰ ਕੇ ਲੜ ਨੂੰ ਜਿਹੜਾ ਆਪਾਂ ਸਾਫ਼ ਕਰ ਲਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਬਾਕੀ ਜਿਹੜਾ ਆਪਾਂ ਚੰਗੀ ਤਰ੍ਹਾਂ ਜੇ ਪਹਿਲੇ ਲੜ ਦੇ ਵਲ ਪੈਂਦੇ ਹੋਣਗੇ ਆਪਾਂ ਬਾਅਦ ਦੇ ਨਾਲ ਕੱਢ ਲੈਣੇ ਆ। ਬਾਕੀ ਜੇ ਸਾਰੇ ਲੜਾਂ ਦਾ ਫਾਸਲਾ ਇੱਕ ਇਹ ਲੜ ਦਾ ਵੱਧ ਹੋਵੇ ਉਹ ਆਪਾਂ ਬਾਅਦ ਦੇ ਨਾਲ ਆਪਾਂ ਸੈੱਟ ਕਰ ਲਾਂਗੇ। ਬਾਕੀ ਜਿਹੜਾ ਆਪਾਂ ਅਗਲਾ ਲਗਾਉਣਾ, ਅਗਲਾ ਲੜ ਪਿੱਛੋਂ ਪਿੰਚ ਕਰਨਾ, ਪਿੰਚ ਕਰਕੇ ਬੰਦ ਪਾਸਾ ਉੱਤੇ ਖੁੱਲ੍ਹਦਾ ਦੇਖਾਂਗੇ ਲੜ ਦਾ। ਇਹ ਲੜ ਨੂੰ ਆਪਾਂ ਸਾਫ਼ ਕਰਕੇ ਲਗਾਵਾਂਗੇ। ਇਹ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਨ ਤੋਂ ਬਾਅਦ ਲੜ ਨੂੰ ਪਹਿਲਾਂ ਬੈਕ ਤੱਕ ਸੈੱਟ ਕਰਨਾ। ਤਾਂ ਸੈੱਟ ਕਰਨ ਤੋਂ ਬਾਅਦ ਲੜ ਨੂੰ ਆਪਾਂ ਫਰੰਟ ਪੁੱਲੀ ਨੂੰ ਫੋਲਡ ਕਰ ਦੇਣਾ ਜੀ। ਲੜ ਨੂੰ ਫਰੰਟ ਪੁੱਲੀ ਨੂੰ ਫੋਲਡ ਕਰਨ ਤੋਂ ਬਾਅਦ ਲੜ ਨੂੰ ਫਰੰਟ ਤੋਂ ਦੱਬ ਲੈਣਾ। ਲੜ ਨੂੰ ਫਰੰਟ ਪੁੱਲੀ ਨੂੰ ਫੋਲਡ ਕਰਨ ਤੋਂ ਬਾਅਦ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਦੇ ਜਿਹੜੇ ਆਪਣੇ ਵਾਲ ਹੋਣਗੇ ਆਪਾਂ ਕੱਢ ਲੈਣੇ ਆ। ਜਿਹੜਾ ਡੂੰਘਾ ਆਪਾਂ ਕੱਢ ਲੈਣਾ। ਬਾਕੀ ਜਿਹੜਾ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਦਾ ਫਾਸਲਾ ਸੈੱਟ ਕਰ ਲੜ ਨੂੰ ਲਗਾਉਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਜਿਹਨਾਂ ਵੀਰਾਂ ਨੇ ਸਾਡੇ ਪੇਜ ਨੂੰ ਫੋਲੋ ਅਤੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਪੇਜ ਨੂੰ ਫੋਲੋ ਅਤੇ ਚੈਨਲ ਸਬਸਕ੍ਰਾਈਬ ਕਰ ਲਓ। ਬਾਕੀ ਜਿਹੜਾ ਆਪਾਂ 6ਵੇਂ ਵਾਲੇ ਲੜ ਦੇ ਵਿੱਚ ਆਪਾਂ ਜਿਹੜੇ ਬਾਜ ਫੇਰ ਕੇ ਲੜ ਨੂੰ ਆਪਾਂ ਸਾਫ਼ ਕਰ ਲੈਣਾ। ਬਾਕੀ ਜਿਹੜਾ ਆਪਣਾ ਫਾਸਲਾ ਹੋਊਗਾ ਉਸ ਆਪਾਂ ਸੈੱਟ ਕਰ ਲੈਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਪੱਗ ਦੀ ਲੈਂਥ ਦੀ ਗੱਲ ਕਰੀਏ, ਪੱਗ ਦੀ 7.5 ਮੀਟਰ ਕੱਪੜਾ ਆਪਾਂ ਫੁੱਲ ਵਾਸਤੇ ਆ। ਬਾਕੀ ਜਿਹੜੇ ਆਪਾਂ ਬੈਕ ਤੱਕ ਜਿਹੜੀ ਆਪਾਂ ਪਾਈ ਕਰ ਲੈਣੀ ਆ। ਬਾਕੀ ਜਿਹੜੇ ਆਪਾਂ ਬੈਕ ਤੱਕ ਜਿਹੜੇ ਆਪਣੇ ਲੜ ਹੋਣਗੇ ਆਪਾਂ ਸਾਫ਼ ਕਰ ਲੈਣੇ ਆ। ਬਾਕੀ ਜਿਹੜਾ ਆਪਾਂ ਨੋਕ ਤੋਂ ਜਿਹੜੇ ਆਪਾਂ ਦੱਬ ਲੈਣੀ ਆ, ਨੋਕ ਜਿਹੜੀ ਆਪਣੀ ਉਹ ਦੱਬ ਲਾਂਗੇ। ਬਾਕੀ ਜਿਹੜਾ ਆਪਾਂ ਹੁਣ ਕਲਗੀ ਲੜ ਲਗਾਵਾਂ ਪੱਗ ਪੈਨ ਨੱਕ ਦੀ ਸਿਰ ਦੇ ਸੈਂਟਰ ਲਗਾਵਾਂਗੇ। ਸਿਰ ਦੇ ਸੈਂਟਰ ਲਗਾਉਣ ਤੋਂ ਬਾਅਦ ਲੜ ਨੂੰ ਆਪਾਂ ਜਿਹੜੇ ਦੋ ਪੱਲੇ ਹੁੰਦੇ ਹਨ ਕਲਗੀ ਲੜ ਲਗਾਉਣ ਲਈ ਜਿਹੜੇ ਦੋ ਪੱਲੇ ਹੁੰਦੇ ਹਨ ਦੋਵੇਂ ਪੱਲਿਆਂ ਨੂੰ ਬਰਾਬਰ ਫੋਲਡ ਕਰਨਾ। ਦੋਵੇਂ ਪੱਲਿਆਂ ਨੂੰ ਬਰਾਬਰ ਫੋਲਡ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਆਪਾਂ ਲੜ ਨੂੰ ਸੈੱਟ ਕਰਨਾ। ਲੜ ਨੂੰ ਸੈੱਟ ਕਰਨ ਤੋਂ ਬਾਅਦ ਜਿਹੜੇ ਆਪਣੇ ਲੜ ਦੇ ਵਿੱਚ ਵਾਲ ਹੋਣਗੇ ਆਪਾਂ ਚੰਗੀ ਤਰ੍ਹਾਂ ਕੱਢ ਲੈਣੇ ਆ। ਵਾਲ ਕੱਢਣ ਤੋਂ ਬਾਅਦ ਲੜ ਦੇ ਜਿਹੜਾ ਆਪਣਾ ਉੱਥੋਂ ਵਾਲ ਹੋਣਗੇ ਆਪਾਂ ਬਾਲ ਦੇ ਨਾਲ ਕੱਢ ਲੈਣੇ ਆ। ਬਾਕੀ ਜਿਹੜੇ ਆਪਣੇ ਕਮੈਂਟ 'ਚ ਜ਼ਰੂਰ ਲਿਖ ਕੇ ਜਾਇਓ ਬਈ ਤੁਹਾਨੂੰ ਪੱਗ ਕਿਸ ਤਰ੍ਹਾਂ ਲੱਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਮੈਨੂੰ ਵੱਧ ਤੋਂ ਵੱਧ ਸਪੋਰਟ ਕਰਨੀ। ਇਹਨੂੰ ਪੱਗ ਪੈਂਦੇ ਨੀਚੇ ਲਿਜਾ ਕੇ ਕਲਗੀ ਲੜ ਨੂੰ ਪੱਗ ਪੈਂਦੇ ਨੀਚੇ ਲਿਜਾ ਕੇ ਫਰੰਟ ਵੱਲੋਂ ਜਾ ਕੇ ਫੋਲਡ ਕਰ ਦਿੰਦੇ। ਕਿਸੇ ਵੀਰ ਦਾ ਲੜ ਛੋਟਾ ਰਹਿ ਜਾਂਦਾ 2 ਜਾਂ 3 ਪੱਗ ਪੈਨ ਨਾਲ ਤੁਸੀਂ ਲੜ ਨੂੰ ਟਿਕਾ ਸਕਦੇ ਹੋ। ਬਾਕੀ ਜਿਹੜਾ ਆਪਾਂ ਲੜ ਨੂੰ ਗਾਂ ਜਾ ਕੇ ਦੱਬ ਦੇਣਾ। ਜਿਹੜਾ ਆਪਾਂ ਸਿਰ ਟਕਾਂਗੇ ਦੋਵੇਂ ਪੱਲਿਆਂ ਨੂੰ ਬਰਾਬਰ ਫੋਲਡ ਕਰਕੇ ਲੜ ਨੂੰ ਚੰਗੀ ਹੈਡ ਕਰਕੇ ਲੜ ਨੂੰ ਲਗਾਉਣਾ। ਨਵੀਂ ਵੀਡੀਓ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਵੀਡੀਓ ਦੇ ਐਂਡ ਤੱਕ ਦੇਖਣ ਲਈ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜਾ ਪਿੱਛੇ ਲੜ ਲਗਾਉਣ ਦੋਵੇਂ ਬਰਾਬਰ ਚੰਗੀ ਹੈਡ ਕਰਕੇ ਲੜ ਨੂੰ ਲਗਾਉਣਾ। ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।